ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਦੇਵ ਸਿੰਘ ਹੈ ਜੀ। ਅਤੇ ਮੈਨੂੰ ਨਾ ਇੱਕ ਬੜੀ ਦੇਰ ਤੋਂ ਛਿੱਕਾਂ ਜ਼ੁਕਾਮ ਦੀ ਪ੍ਰੋਬਲਮ ਸੀ ਪਹਿਲਾਂ ਤਾਂ, ਫਿਰ ਸਕਿਨ ਦੀ ਐਲਰਜੀ ਹੋ ਗਈ ਉਹਦੇ ਨਾਲ, ਅਤੇ ਕਿਤੇ ਕਿਤੇ ਬਰਸਾਤਾਂ ਜਾਂ ਡਸਟ ਐਲਰਜੀ ਹੋਣੀ ਸ਼ੁਰੂ ਹੋ ਗਈ। ਫਿਰ ਕਾਫੀ ਦਵਾਈਆਂ ਖਾਧੀਆਂ, ਕੋਈ ਬਹੁਤਾ ਆਰਾਮ ਨਹੀਂ ਆਇਆ ਹੈਗਾ। ਫਿਰ ਡਾਕਟਰ ਸ਼ਾਰਦਾ ਜੀ ਦੇ ਬਾਰੇ ਪਤਾ ਲੱਗਿਆ, ਕਿਸੇ ਦੋਸਤ ਨੇ ਦੱਸਿਆ, ਫਿਰ ਉਹਨਾਂ ਤੋਂ ਦਵਾਈ ਖਾਧੀ ਅਤੇ 20 ਕੁ ਦਿਨਾਂ ਦੇ ਵਿੱਚ ਮਤਲਬ ਕਾਫੀ ਜ਼ਿਆਦਾ ਜਿਹੜਾ ਕਵਰੇਜ ਸਾਡੀ ਠੀਕ ਹੋ ਗਈ ਹੈ। ਅਤੇ ਹੁਣ ਮੈਂ ਠੀਕ ਠਾਕ ਹਾਂ। ਵੈਸੇ ਹਜੇ 1.5 ਕੁ ਮਹੀਨਾ ਹੋਇਆ ਮੈਨੂੰ, ਮੈਂ ਬਿਲਕੁਲ ਠੀਕ ਠੂਕ ਹਾਂ, ਐਨ ਜਮਾਂ ਹੀ ਸੈੱਟ ਹਾਂ।